ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ ਮੋਏ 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 ਐਨੀ ਮੁਸ਼ਕੋ ਮਾਰਦੀ ਸੀ ਉਹਦੇ ਨਾਲ ਨਾ ਕੋਈ ਖਲੋਏ ਮੋਏ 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 ਐਨਾ ਕਾਦਾ ਆਲਸ ਬੰਦਾ ਕਦੀ ਤਾਂ ਬੂਥੀ ਧੋਏ ਮੋਏ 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 ਲਾਈਕ ਸ਼ੇਅਰ ਤੁਸੀਂ ਕਰ ਦਿੰਨੇ ਪਰ ਫੋਲੋ ਕਿਉਂ ਨਾ ਹੋਏ ਦੱਸੋ ਫੋਲੋ ਕਿਉਂ ਨਾ ਹੋਏ ਦੱਸੋ ਮੋਏ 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 ਕੀ ਬਾਤ। ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੇ ਗੱਲਾਂ ਦੇ ਵਿੱਚ ਟੋਏ ਮੋਏ